ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ ਅੱਜ ਆਪਾਂ ਆਏ ਹੋਏ ਸੀਗੇ ਖੱਟੜਾ ਫਾਰਮ ਪਿੰਡ ਬਮਨਾੜਾ ਦੇ ਵਿੱਚ ਕਰਾਲੀ ਦੇ ਕੋਲ। ਤੇ ਬਾਈ ਉਹਨਾਂ ਕੋਲ ਬਾਈ ਜੂਸ ਫਾਰ ਟਰੈਕਟਰ ਆ ਜੀ 50 HP ਵਾਲਾ। ਕੱਲ ਤੁਹਾਨੂੰ ਆਪਾਂ 80 HP ਵਾਲਾ ਦਿਖਾਇਆ ਸੀ। ਇਹ ਟਰੈਕਟਰ ਬਾਈ ਜੀ ਬਹੁਤ ਵਧੀਆ ਟਰੈਕਟਰ ਆ, ਜਾਨ ਦਾ ਟਰੈਕਟਰ ਆ। ਦੇਖੋ ਜੀ ਪਾਈ ਵਾਲੀਆਂ ਤਵੀਆਂ ਪਾਈਆਂ ਹੋਈਆਂ ਬਾਈ ਇਹਨਾਂ ਨੇ ਫੁੱਲ ਲਾ ਕੇ ਵੀ। ਬਾਈ ਜੇ ਕੀਲੇ ਦੇ ਵਿੱਚ ਆਪਾਂ ਪਾੜ ਫੇਰੀਏ ਤਵੀਆਂ ਦੀ ਤਾਂ 1 ਕੀਲੇ ਦੇ ਵਿੱਚ 2 ਲੀਟਰ ਇਹ ਡੀਜ਼ਲ ਨਾਲ ਤਵੀਆਂ ਫੇਰ ਦਿੰਦਾ ਜੀ। ਬਹੁਤ ਵਧੀਆ ਟਰੈਕਟਰ ਹੈ ਜੀ ਇਹ ਜੂਸ ਫਾਰ।